लो जी यार, नेक की ते नवी वीडियो आई है बाई करनी हो, अपडेट दिता उन्होंने तो तुहाडे नाल शेयर कर लग्या। कहिंदे वी सारा देख लो तुसीं हुण। आ वी हाँ, सब तो पहला तो मैं जेडे माता अवकार कौर जी होना ने एक लंबी लड़ाई लड़द हो इस फानी दुनिया नूं अलविदा आख्या, उस माता दे सिदक नूं, जी उस माता दी दित्ती हुई एक नवी सेध नूं। आही मैं अपने वालों उन्हां दी हुई जो उन्हां दी मौत हुई है उहदे उपर जो शब्द ने वो मेरे कोल बहुत छोटे पै रहे ने, क्योंकि उन्हां दी हैसियत जिहड़ी सी बहुत वड्डी सी। जी तो वो वाहेगुरु अगे यही अरदास कर सकते हैं भी वाहेगुरु परिवार को भाणा मनण दा वल ते विछड़ी हुई आत्मा अपने चरणों में निवास बख्शे। तो जिहड़ी गल हुण तुसाने नेकी हरनेक सिंह नेकी होना बाबत करी है, जी हुण तक दियां जिहड़ियां नैशनल मीडिया दी न्यूज़ है वो यही है भी उन्होंने नाम जिहड़ा नशर कर दिता जी, अच्छा ना नशर करता उन्हें ओके। दस दिता कि ये बंदा है और ये कंट्रोवर्सी दे विच काफ़ी लंबे समय तो चल रहा है, ਉਹਦੇ ਵਿੱਚ ਬੜੀਆਂ ਬਰੀਕੀ ਦੇ ਵਿੱਚ ਡਿਟੇਲ ਦੇ ਵਿੱਚ ਜਿਹੜੀਆਂ ਪੁਰਾਣੇ ਵੀ ਕੋਈ ਇਨਸੀਡੈਂਟ ਹੋਏ ਸਨ ਉਹਨਾਂ ਨਾਲ ਸੰਬੰਧ ਰੱਖਦੇ ਹੋਏ ਉਹਨਾਂ ਦਾ ਵੀ ਜ਼ਿਕਰ ਕੀਤਾ ਗਿਆ, ਪਰ ਉਹਦੇ ਨਾਲ ਨਾਲ ਜਿਹੜੀ ਉਹਨਾਂ ਦੀ ਹਾਲਤ ਹੈ ਉਹ ਹਜੇ ਵੀ ਸਟਿਲ ਉਸੇ ਤਰ੍ਹਾਂ ਦੀ ਬਣੀ ਹੋਈ ਹੈ, ਬਟ ਇੰਨਾ ਵੀ ਖਤਰੇ ਤੋਂ ਬਾਹਰ ਨਹੀਂ ਜੀ। ਖਤਰੇ ਤੋਂ ਬਾਹਰ ਨੇ, ਆਈਸੀਯੂ ਦੇ ਵਿੱਚ ਹੀ ਨੇ। ਹਾਂਜੀ, ਆਈਸੀਯੂ ਦੇ ਵਿੱਚ ਨੇ, ਔਰ ਜਿਹੜੀਆਂ ਸਰਜਰੀ ਦੀ ਗੱਲ ਜਾਂ ਸਰਜਰੀਆਂ ਇੱਕ ਜਾਂ ਦੋ ਜਿਵੇਂ ਹੋਈਆਂ ਉਹਨਾਂ ਦਾ ਜ਼ਿਕਰ ਇਸ ਜਿਹੜੀ ਨਵੀਂ ਨਿਊਜ਼ ਹੈ ਅਪਡੇਟ ਹੋਈ ਹੈ ਉਹਦੇ ਵਿੱਚ ਵੀ ਉਹਨਾਂ ਨੇ ਕਰਿਆ ਹੈ ਜੀ ਜੀ। ਸੋ ਇਹਦੇ ਨਾਲ ਹੀ ਦੂਜੀ ਗੱਲ ਜਿਹੜੀ ਹੈ ਬਈ ਅਜੇ ਤੱਕ ਇੱਕ ਵੀ ਬੰਦਾ ਜਿਹੜਾ ਫੜਿਆ ਨਹੀਂ ਗਿਆ, ਓਕੇ। ਪਰ ਜਿਹੜਾ ਕੇਸ ਹੈ ਜਿਹੜੀ ਇੱਥੇ ਸਾਡੇ ਦੀ ਸਾਡੀ CBI ਹੈ ਜਿਹੜੀ ਉਹਨੂੰ ਦਿੱਤਾ ਗਿਆ ਔਰ ਉਹਦੇ ਤੇ ਬੜੀ ਵੱਡੀ ਪੱਧਰ ਦੇ ਉੱਤੇ ਜਿਹੜੀਆਂ ਇਨਕੁਆਇਰੀ ਹੋ ਰਹੀ ਹੈ ਜੀ। ਅੱਛਾ ਜੀ, ਆਉਣ ਵਾਲੇ ਸਮੇਂ 'ਚ ਕੀ ਹੁੰਦਾ ਉਹ ਹੁਣ ਹੌਲੀ ਹੌਲੀ ਪਤਾ ਲੱਗੇਗਾ, ਬਟ ਅੱਜ ਹਜੇ ਤੱਕ ਹੁਣ ਸਵੇਰ ਦੇ ਤਕਰੀਬਨ 7:30 ਪੌਣੇ 8 ਦਾ ਟਾਈਮ ਹੈ, ਮੰਗਲਵਾਰ ਦਾ ਦਿਨ ਹੈ, ਹਜੇ ਤੱਕ ਕੋਈ ਵੀ ਇਹੋ ਜਿਹੀ ਨਿਊਜ਼ ਜਿਹੜੀ ਹੈ ਸੁਣਨ ਨੂੰ ਨਹੀਂ ਮਿਲੀ ਨਾ ਪੜ੍ਹਨ ਨੂੰ ਮਿਲੀ ਹੈ ਜੀ ਜੀ ਹਾਂਜੀ। ਤੇ ਇਹਦੇ ਵਿੱਚ ਹੋ ਸਕਦਾ ਵੀ ਪਿਛਲੇ ਸਮੇਂ ਦੇ ਦੌਰਾਨ ਜੋ ਵੀ ਚੱਲਿਆ ਉਹ ਸਾਰੀ ਹੀ ਇਨਵੈਸਟੀਗੇਸ਼ਨ ਹੋਵੇ ਕੀ ਚੱਲਦਾ ਹੈ, ਇਹ ਵੀ ਹੋ ਸਕਦਾ ਉਹਦੇ ਵਿੱਚੋਂ ਵੇਖਣ ਨੂੰ ਜਾਂ ਇਹ ਵੀ ਮਿਲ ਸਕਦਾ ਹੈ ਵੀ ਪੁਰਾਣੇ ਜਿਹੜੇ ਬੰਦਿਆਂ ਨੇ ਜਾ ਕੇ ਹੁੱਲੜਬਾਜ਼ੀਆਂ ਕੀਤੀਆਂ ਕਿਸੇ ਵੀ ਰੂਪ ਦੇ ਵਿੱਚ ਉਹਨਾਂ ਸਭ ਦੇ ਕੋਲੋਂ ਪੁੱਛ ਪੜਤਾਲ ਹੋ ਸਕਦੀ ਹੈ, ਔਰ ਕਿਤੇ ਇਹ ਵੀ ਕਿਆਸੇ ਲਾਏ ਜਾ ਸਕਦੇ ਆ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਇਸ ਤਰੀਕੇ ਨਾਲ ਲਿਆ ਜਾ ਸਕਦਾ ਵੀ ਤੁਸੀਂ ਹੌਲੀ ਹੌਲੀ ਇਸ ਇੰਸੀਡੈਂਟ ਨੂੰ ਇੱਥੇ ਤੱਕ ਲਿਆਉਣ ਦੇ ਲਈ ਲੋਕ ਕਿਸੇ ਨਾ ਕਿਸੇ ਯੂਥ ਨੂੰ ਕਿਸੇ ਨਾ ਕਿਸੇ ਉਹ ਲੋਕਾਂ ਨੂੰ ਤੁਸੀਂ ਪ੍ਰਪੋਕ ਕੀਤਾ। ਓਕੇ ਹਾਂਜੀ, ਸੋ ਉਹਦੇ ਹਾਂਜੀ ਹਾਂਜੀ ਕੁਲਦੀਪ ਸਿੰਘ ਜੀ, ਉਹਦੇ ਪਰਿਵਾਰਕ ਮੈਂਬਰਾਂ ਵੱਲੋਂ 4 ਦਿਨ ਬੀਤਣ ਤੋਂ ਬਾਅਦ ਕੋਈ ਵੀ ਸਟੇਟਮੈਂਟ ਨਹੀਂ ਆਈ, ਕਿਸੇ ਨੇ ਕੋਈ ਸਟੇਟਮੈਂਟ ਨਹੀਂ ਦਿੱਤੀ। ਮੈਂ ਜੀ ਰਾਤ ਹੀ ਕੋਈ ਮੈਂ 1:30-2 ਵਜੇ ਸੁੱਤਾ ਹੋਣਾ ਜੀ, ਤੇ ਉਸ ਤੋਂ ਪਹਿਲਾਂ ਮੈਂ ਇੱਕ ਮੈਸੇਜ ਦੇਖਿਆ ਸੀ ਉਹਨਾਂ ਦੀ ਮੈਸੇਜ ਵੱਲੋਂ, ਉਹਨਾਂ ਭੈਣ ਜੀ ਪਰਮਜੀਤ ਕੌਰ ਗਿੱਲ ਵੱਲੋਂ ਪਾਇਆ ਗਿਆ ਸੀ, ਪ੍ਰਭਜੋਤ ਜਾਂ ਪ੍ਰਭਜੀਤ ਏਦਾਂ ਨਾਂ ਉਹਨਾਂ ਦਾ ਜੀ, ਤੇ ਉਹਨਾਂ ਵੱਲੋਂ ਪਾਇਆ ਗਿਆ ਸੀ। ਉਹਦੇ ਵਿੱਚ ਇਹੀ ਦੱਸਿਆ ਸੀ ਭਈ ਮੈਨੂੰ ਪਰਸਨਲ ਨੰਬਰਾਂ ਤੇ ਮੇਰੇ ਦੋਨਾਂ ਤੇ ਕੋਈ ਮੇਰੇ ਨਾਲ ਕੰਟੈਕਟ ਨਾ ਕਰੇ, ਉਹ ਹਰਨੇਕ ਸਿੰਘ ਨੇਕੀ ਹੋਣਾ ਦੇ ਜਿਹੜੇ ਆਪਣੇ ਪਰਸਨਲ ਮੋਬਾਈਲ ਫੋਨ ਨੇ ਉਹਨਾਂ ਦੀ ਗੱਲ ਕਰ ਰਹੇ ਸੀ ਕਿ ਉਹ ਜਿਹੜੇ ਫੋਨ ਨੰਬਰ ਨੇ ਦੋਨੇ ਇਨਵੈਸਟੀਗੇਸ਼ਨ ਦੇ ਲਈ ਇਨਵੈਸਟੀਗੇਟਰ ਦੇ ਕੋਲ ਮੈਂ